ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਜੰਗਲ ਤੋਂ, ਜਿੱਥੇ ਅਸੀਂ ਵੇਖਦੇ ਹਾਂ ਕਿ ਇੱਕ ਅਮੈਰੀਕਨ ਹੰਟਰ ਜਿਸਦਾ ਨਾਮ ਹਿਊਗ ਗਲਾਸ ਹੁੰਦਾ ਹੈ, ਉਹ ਆਪਣੇ ਬੇਟੇ ਨਾਲ ਜੰਗਲ ਵਿੱਚ ਸ਼ਿਕਾਰ ਕਰ ਰਿਹਾ ਹੁੰਦਾ ਹੈ। ਇਹ ਸਮਾਂ ਸੰਨ 1823 ਦਾ ਹੁੰਦਾ ਹੈ। ਹਿਊਗ ਇੱਕ ਗਰੁੱਪ ਨਾਲ ਕੰਮ ਕਰਦਾ ਹੈ। ਅਸਲ ਵਿੱਚ ਇਹ ਜੰਗਲੀ ਜਾਨਵਰਾਂ ਨੂੰ ਮਾਰ ਕੇ ਉਹਨਾਂ ਦੀ ਖੱਲ ਵੇਚਦੇ ਹਨ। ਹੁਣ ਜਦੋਂ ਇਹ ਲੋਕ ਸ਼ਿਕਾਰ ਕਰਕੇ ਵਾਪਿਸ ਜਾ ਰਹੇ ਹੁੰਦੇ ਹਨ ਤਾਂ ਇਹਨਾਂ ਦੇ ਗਰੁੱਪ 'ਤੇ ਆਦਿਵਾਸੀ ਹਮਲਾ ਕਰ ਦਿੰਦੇ ਹਨ। ਆਦਿਵਾਸੀਆਂ ਨੇ ਇਹਨਾਂ 'ਤੇ ਹਮਲਾ ਇਸ ਲਈ ਕੀਤਾ ਹੁੰਦਾ ਹੈ ਕਿਉਂਕਿ ਆਦਿਵਾਸੀਆਂ ਦਾ ਜੋ ਸਰਦਾਰ ਹੁੰਦਾ ਹੈ ਉਸਦੀ ਬੇਟੀ ਕਿਡਨੈਪ ਹੋ ਗਈ ਹੁੰਦੀ ਹੈ। ਇਸ ਲਈ ਉਹ ਗੁੱਸੇ ਵਿੱਚ ਆ ਕੇ ਬਾਕੀ ਗਰੁੱਪਸ 'ਤੇ ਹਮਲਾ ਕਰ ਦਿੰਦਾ ਹੈ। ਪਰ ਸੱਚਾਈ ਇਹ ਹੁੰਦੀ ਹੈ ਕਿ ਇਹਨਾਂ ਨੇ ਉਸਦੀ ਬੇਟੀ ਨੂੰ ਕਿਡਨੈਪ ਨਹੀਂ ਕੀਤਾ ਹੁੰਦਾ। ਹੁਣ ਇੱਥੇ ਹਿਊਗ ਗਲਾਸ ਦੇ ਗਰੁੱਪ ਦੇ ਕਈ ਲੋਕ ਮਾਰੇ ਜਾਂਦੇ ਹਨ ਅਤੇ ਹਿਊਗ ਆਪਣੇ ਬੇਟੇ ਹੌਗ ਨੂੰ ਲੈ ਕੇ ਇੱਥੋਂ ਭੱਜ ਜਾਂਦਾ ਹੈ। ਇਹਨਾਂ ਦੇ ਨਾਲ ਕਈ ਹੋਰ ਲੋਕ ਵੀ ਹੁੰਦੇ ਹਨ, ਜਿਸ ਵਿੱਚ ਇਹਨਾਂ ਦੇ ਗਰੁੱਪ ਦਾ ਕੈਪਟਨ ਐਂਡਰਿਊ ਹੈਨਰੀ ਵੀ ਹੁੰਦਾ ਹੈ। ਇਹ ਲੋਕ ਬੇੜੀ ਵਿੱਚ ਬੈਠ ਕੇ ਪਾਣੀ ਵਾਲੇ ਰਾਸਤੇ ਰਾਹੀਂ ਅੱਗੇ ਜਾਂਦੇ ਹਨ। ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਗਲਾਸ ਇਹਨਾਂ ਨੂੰ ਕਹਿੰਦਾ ਹੈ ਕਿ ਜੇਕਰ ਅਸੀਂ ਪਾਣੀ ਵਾਲੇ ਰਾਸਤੇ ਰਾਹੀਂ ਅੱਗੇ ਜਾਂਦੇ ਰਹੇ ਤਾਂ ਛੇਤੀ ਹੀ ਉਹਨਾਂ ਆਦਿਵਾਸੀਆਂ ਦਾ ਸ਼ਿਕਾਰ ਬਣ ਜਾਵਾਂਗੇ। ਇਸ ਲਈ ਸਾਡੇ ਲਈ ਇਹ ਵਧੀਆ ਰਹੇਗਾ ਕਿ ਅਸੀਂ ਜੰਗਲ ਵਾਲੇ ਰਾਸਤੇ ਰਾਹੀਂ ਅੱਗੇ ਜਾਈਏ। ਪਰ ਇਹਨਾਂ ਵਿੱਚ ਇੱਕ ਆਦਮੀ ਹੁੰਦਾ ਹੈ ਜਿਸਦਾ ਨਾਮ ਜੌਨ ਹੁੰਦਾ ਹੈ। ਉਹ ਇਹਨਾਂ ਨੂੰ ਜੰਗਲ ਵਾਲੇ ਰਾਸਤੇ ਰਾਹੀਂ ਜਾਣ ਲਈ ਮਨ੍ਹਾ ਕਰਦਾ ਹੈ, ਪਰ ਗਲਾਸ ਉਸ ਨੂੰ ਸਮਝਾਉਂਦਾ ਹੈ ਕਿ ਜੰਗਲ ਬਹੁਤ ਵੱਡਾ ਹੈ ਅਤੇ ਅਸੀਂ ਜੰਗਲ ਵਿੱਚ ਉਹਨਾਂ ਆਦਿਵਾਸੀਆਂ ਕੋਲੋਂ ਬਚ ਕੇ ਰਹਿ ਸਕਦੇ ਹਾਂ। ਜੇਕਰ ਅਸੀਂ ਇਸ ਨਦੀ ਦੇ ਸਹਾਰੇ ਅੱਗੇ ਵੱਧਦੇ ਗਏ ਤਾਂ ਉਹ ਆਦਿਵਾਸੀ ਸਾਨੂੰ ਸਾਰੇ ਬੰਨਿਓਂ ਘੇਰ ਲੈਣਗੇ। ਇਸ ਲਈ ਆਪਣੀ ਭਲਾਈ ਇਹੋ ਹੈ ਕਿ ਆਪਾਂ ਜੰਗਲ ਵਾਲੇ ਰਾਸਤੇ ਰਾਹੀਂ ਅੱਗੇ ਜਾਈਏ। ਪਰ ਜੌਨ ਫਿਰ ਵੀ ਗਲਾਸ ਦੀ ਗੱਲ ਨਹੀਂ ਮੰਨਦਾ ਤਾਂ ਫਿਰ ਕੈਪਟਨ ਜੌਨ ਨੂੰ ਕਹਿੰਦਾ ਹੈ ਕਿ ਗਲਾਸ ਨੂੰ ਇਸ ਜੰਗਲ ਬਾਰੇ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਇਸ ਲਈ ਸਾਨੂੰ ਗਲਾਸ 'ਤੇ ਭਰੋਸਾ ਕਰਨਾ ਚਾਹੀਦਾ ਹੈ। ਹੁਣ ਇਹ ਲੋਕ ਆਪਣੀ ਕਿਸ਼ਤੀ ਨੂੰ ਛੱਡ ਕੇ ਜੰਗਲ ਵਾਲੇ ਰਾਸਤੇ ਰਾਹੀਂ ਅੱਗੇ ਤੁਰ ਪੈਂਦੇ ਹਨ। ਇੱਥੇ ਆ ਕੇ ਇਹਨਾਂ ਦਾ ਕੈਪਟਨ ਇਹਨਾਂ ਨੂੰ ਕਹਿੰਦਾ ਹੈ ਕਿ ਆਪਣੇ ਕੋਲ ਜਿੰਨਾ ਵੀ ਚਮੜਾ ਹੈ ਉਸਨੂੰ ਇੱਥੇ ਲਕਾ ਦੇਣਾ ਚਾਹੀਦਾ ਹੈ ਕਿਉਂਕਿ ਅਸੀਂ ਇੰਨਾ ਸਾਰਾ ਚਮੜਾ ਲੈ ਕੇ ਅੱਗੇ ਨਹੀਂ ਜਾ ਸਕਦੇ, ਇਸ ਲਈ ਆਪਾਂ ਬਾਅਦ ਵਿੱਚ ਆ ਕੇ ਇਸ ਚਮੜੇ ਨੂੰ ਲੈ ਕੇ ਜਾਵਾਂਗੇ। ਇਹ ਸਾਰੇ ਜਾਣੇ ਇਸ ਤਰ੍ਹਾਂ ਹੀ ਕਰਦੇ ਹਨ। ਇਹ ਆਪਣੇ ਸਾਰੇ ਚਮੜੇ ਨੂੰ ਇੱਥੇ ਲੁਕੋ ਦਿੰਦੇ ਹਨ ਅਤੇ ਕਿਸ਼ਤੀ ਨੂੰ ਪਾਣੀ ਵਿੱਚ ਛੱਡ ਦਿੰਦੇ ਹਨ ਤਾਂ ਕਿ ਆਦਿਵਾਸੀਆਂ ਨੂੰ ਲੱਗੇ ਕਿ ਇਹ ਸਾਰੇ ਪਾਣੀ ਦੇ ਰਸਤੇ ਰਾਹੀਂ ਅੱਗੇ ਚਲੇ ਗਏ ਹਨ। ਹੁਣ ਕੁਝ ਲੋਕ ਕਿਸ਼ਤੀ ਰਾਹੀਂ ਅੱਗੇ ਜਾਂਦੇ ਹਨ, ਪਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਅੱਗੇ ਜਾ ਕੇ ਇਹ ਉਹਨਾਂ ਆਦਿਵਾਸੀਆਂ ਦੇ ਸ਼ਿਕਾਰ ਹੋ ਜਾਂਦੇ ਹਨ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਗਲਾਸ ਸਹੀ ਕਹਿ ਰਿਹਾ ਸੀ। ਹੁਣ ਬਾਕੀ ਬਚੇ ਹੋਏ ਲੋਕ ਆਪਣਾ ਸਫ਼ਰ ਜੰਗਲ ਵਿੱਚ ਹੀ ਜਾਰੀ ਰੱਖਦੇ ਹਨ। ਕਾਫ਼ੀ ਚਿਰ ਪੈਦਲ ਤੁਰਨ ਤੋਂ ਬਾਅਦ ਇਹ ਇੱਕ ਜਗ੍ਹਾ ਰੁਕਦੇ ਹਨ। ਜਦੋਂ ਇਹ ਸਾਰੇ ਲੋਕ ਆਰਾਮ ਕਰ ਰਹੇ ਹੁੰਦੇ ਹਨ ਤਾਂ ਗਲਾਸ ਸ਼ਿਕਾਰ ਵਾਸਤੇ ਚਲਾ ਜਾਂਦਾ ਹੈ। ਉਸ ਨੂੰ ਉੱਥੇ ਦੋ ਭਾਲੂ ਦੇ ਬੱਚੇ ਦਿਸਦੇ ਹਨ ਜਿਨ੍ਹਾਂ 'ਤੇ ਗਲਾਸ ਨਿਸ਼ਾਨਾ ਲਗਾਉਣ ਵਾਲਾ ਹੁੰਦਾ ਹੈ ਤਾਂ ਉਸ ਨੂੰ ਆਪਣੇ ਪਿੱਛੇ ਕੁਝ ਹਲਚਲ ਸੁਣਦੀ ਹੈ। ਜਦੋਂ ਇਹ ਪਿੱਛੇ ਮੁੜ ਕੇ ਵੇਖਦਾ ਹੈ ਤਾਂ ਪਿੱਛੇ ਉਹਨਾਂ ਦੋਵਾਂ ਬੱਚਿਆਂ ਦੀ ਮਾਂ ਹੁੰਦੀ ਹੈ ਜੋ ਕਿ ਗਲਾਸ 'ਤੇ ਹਮਲਾ ਕਰ ਦਿੰਦੀ ਹੈ। ਦੋਸਤੋ, ਇਹ ਭਾਲੂ ਗਲਾਸ 'ਤੇ ਇੰਨੀ ਜ਼ੋਰ ਨਾਲ ਹਮਲਾ ਕਰਦਾ ਹੈ ਕਿ ਗਲਾਸ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ। ਫਿਰ ਗਲਾਸ ਇੱਕਦਮ ਚੁੱਪ ਚਾਪ ਹੋ ਜਾਂਦਾ ਹੈ ਅਤੇ ਮਰਨ ਦੀ ਐਕਟਿੰਗ ਕਰਦਾ ਹੈ ਅਤੇ ਉਹ ਮਾਦਾ ਭਾਲੂ ਇਸ ਨੂੰ ਮਰਿਆ ਹੋਇਆ ਸਮਝ ਕੇ ਇੱਥੋਂ ਚਲੀ ਜਾਂਦੀ ਹੈ। ਇਸ ਮੌਕੇ ਦਾ ਫਾਇਦਾ ਉਠਾ ਕੇ ਗਲਾਸ ਉਸ ਭਾਲੂ ਨੂੰ ਗੋਲੀ ਮਾਰਦਾ ਹੈ, ਪਰ ਉਹ ਮਾਦਾ ਭਾਲੂ ਇੱਕ ਵਾਰ ਫਿਰ ਗਲਾਸ 'ਤੇ ਹਮਲਾ ਕਰ ਦਿੰਦੀ ਹੈ। ਗਲਾਸ ਨੇ ਭਾਲੂ 'ਤੇ ਇੱਕ ਗੋਲੀ ਮਾਰੀ ਹੁੰਦੀ ਹੈ, ਇਸ ਲਈ ਉਸ ਨੂੰ ਬਹੁਤ ਦਰਦ ਹੁੰਦਾ ਹੈ ਅਤੇ ਉਹ ਗਲਾਸ ਦੇ ਗਲੇ ਨੂੰ ਚੀਰ ਦਿੰਦੀ ਹੈ। ਭਾਲੂ ਨੇ ਗਲਾਸ 'ਤੇ ਇੰਨਾ ਜ਼ੋਰ ਨਾਲ ਹਮਲਾ ਕੀਤਾ ਹੁੰਦਾ ਹੈ ਕਿ ਉਸ ਦੇ ਪੂਰੇ ਸਰੀਰ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਪਰ ਗੋਲੀ ਵੱਜਣ ਕਰਕੇ ਭਾਲੂ ਦਾ ਵੀ ਕਾਫ਼ੀ ਖੂਨ ਵਹਿ ਗਿਆ ਹੁੰਦਾ ਹੈ ਅਤੇ ਉਹ ਥੋੜ੍ਹੀ ਦੇਰ ਲਈ ਸ਼ਾਂਤ ਹੋ ਜਾਂਦੀ ਹੈ। ਇਸ ਮੌਕੇ ਦਾ ਫਾਇਦਾ ਵੇਖ ਕੇ
ਗਲਾਸ ਆਪਣੀ ਜੇਬ ਵਿੱਚੋਂ ਚਾਕੂ ਕੱਢਦਾ ਹੈ ਤੇ ਉਸ ਭਾਲੂ ਨੂੰ ਚੀਰਨਾ ਸ਼ੁਰੂ ਕਰ ਦਿੰਦਾ ਹੈ। ਗਲਾਸ ਉਸ ਭਾਲੂ ਨੂੰ ਮਾਰਨ ਵਿੱਚ ਕਾਮਯਾਬ ਹੋ ਜਾਂਦਾ ਹੈ। ਭਾਲੂ ਗਲਾਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਗਲਾਸ ਬੇਹੋਸ਼ ਹੋ ਜਾਂਦਾ ਹੈ। ਥੋੜੀ ਦੇਰ ਬਾਅਦ ਗਲਾਸ ਦੇ ਸਾਥੀ ਉਸ ਨੂੰ ਲੱਭਦੇ ਹੋਏ ਉਸ ਕੋਲ ਆ ਜਾਂਦੇ ਹਨ। ਜਦੋਂ ਇਹ ਲੋਕ ਭਾਲੂ ਨੂੰ ਗਲਾਸ ਦੇ ਉੱਪਰੋਂ ਪਰਾਂ ਕਰਦੇ ਹਨ ਤਾਂ ਇਹ ਵੇਖਦੇ ਹਨ ਕਿ ਗਲਾਸ ਦੇ ਸਰੀਰ ਦਾ ਕੋਈ ਵੀ ਇਹੋ ਜਿਹਾ ਅੰਗ ਨਹੀਂ ਬਚਿਆ ਹੁੰਦਾ ਜਿਸ ਨੂੰ ਭਾਲੂ ਨੇ ਆਪਣੇ ਪੰਜਿਆਂ ਨਾਲ ਚੀਰਿਆ ਨਾ ਹੋਵੇ। ਕੈਪਟਨ ਉਸ ਦੇ ਸਰੀਰ ਦੀ ਇਹ ਹਾਲਤ ਵੇਖ ਕੇ ਟਾਂਕੇ ਲਾਉਣੇ ਸ਼ੁਰੂ ਕਰ ਦਿੰਦਾ ਹੈ ਤਾਂ ਕਿ ਉਸ ਦੇ ਸਰੀਰ ਵਿੱਚੋਂ ਲਹੂ ਦਾ ਵਹਿਣਾ ਰੁਕ ਸਕੇ। ਪਰ ਗਲਾਸ ਨੂੰ ਇੰਨਾ ਜ਼ਿਆਦਾ ਦਰਦ ਹੋ ਰਿਹਾ ਹੁੰਦਾ ਹੈ ਕਿ ਇੱਕ ਵਾਰ ਫਿਰ ਬੇਹੋਸ਼ ਹੋ ਜਾਂਦਾ ਹੈ। ਬੇਹੋਸ਼ ਹੋਣ ਤੋਂ ਬਾਅਦ ਕੈਪਟਨ ਉਸ ਦੇ ਗਲੇ 'ਤੇ ਵੀ ਟਾਂਕੇ ਲਗਾ ਦਿੰਦਾ ਹੈ ਜੋ ਕਿ ਪੂਰੀ ਤਰ੍ਹਾਂ ਚੀਰਿਆ ਹੋਇਆ ਸੀ। ਹੁਣ ਇਹ ਸਾਰੇ ਜਾਣੇ ਗਲਾਸ ਨੂੰ ਲੈ ਕੇ ਅੱਗੇ ਵੱਧਦੇ ਹਨ, ਪਰ ਇੱਕ ਜਗ੍ਹਾ ਇਹ ਵੀ ਆਉਂਦੀ ਹੈ ਜਿੱਥੇ ਇਕੱਲੇ ਨੂੰ ਤੁਰਨਾ ਵੀ ਮੁਸ਼ਕਲ ਹੋ ਰਿਹਾ ਸੀ। ਇਸ ਲਈ ਇਹ ਲੋਕ ਗਲਾਸ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ ਅਤੇ ਇੱਕ ਜਗ੍ਹਾ 'ਤੇ ਰੁਕ ਜਾਂਦੇ ਹਨ। ਇਹਨਾਂ ਵਿੱਚੋਂ ਜੌਨ, ਜੋ ਕਿ ਪਹਿਲਾਂ ਤੋਂ ਗਲਾਸ ਅਤੇ ਉਸਦੇ ਬੇਟੇ ਤੋਂ ਨਫ਼ਰਤ ਕਰਦਾ ਹੈ, ਉਹ ਕਹਿੰਦਾ ਹੈ ਕਿ ਸਾਨੂੰ ਗਲਾਸ ਨੂੰ ਇੱਥੇ ਹੀ ਛੱਡ ਕੇ ਚਲੇ ਜਾਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਉਹਨਾਂ ਆਦਿਵਾਸੀਆਂ ਦੇ ਹੱਥੋਂ ਮਾਰੇ ਜਾਵਾਂਗੇ। ਇਸ ਦੀ ਗੱਲ ਸੁਣ ਕੇ ਕੈਪਟਨ ਫੈਸਲਾ ਕਰਦਾ ਹੈ ਉਹ ਗਲਾਸ ਨੂੰ ਇੱਥੇ ਹੀ ਛੱਡ ਦੇਣਗੇ। ਪਰ ਕੈਪਟਨ ਗਲਾਸ ਨੂੰ ਇਸ ਹਾਲਤ ਵਿੱਚ ਛੱਡ ਕੇ ਨਹੀਂ ਜਾਣਾ ਚਾਹੁੰਦਾ ਹੈ ਅਤੇ ਉਸ 'ਤੇ ਆਪਣੀ ਬੰਦੂਕ ਤਾਣ ਦਿੰਦਾ ਹੈ। ਗਲਾਸ ਦਾ ਬੇਟਾ ਹੌਕ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦਾ ਹੈ। ਉਸ ਤੋਂ ਬਾਅਦ ਕੈਪਟਨ ਨੂੰ ਵੀ ਉਸ 'ਤੇ ਦਇਆ ਆ ਜਾਂਦੀ ਹੈ ਅਤੇ ਉਹ ਉਸ ਨੂੰ ਨਹੀਂ ਮਾਰਦਾ। ਕੈਪਟਨ ਸਾਰਿਆਂ ਨੂੰ ਕਹਿੰਦਾ ਹੈ ਕਿ ਜੋ ਵੀ ਗਲਾਸ ਦੇ ਨਾਲ ਇੱਥੇ ਰੁਕੇਗਾ ਮੈਂ ਉਸ ਨੂੰ $70 ਦੇਵਾਂਗਾ। ਇਹ ਸੁਣ ਕੇ ਗਲਾਸ ਦਾ ਬੇਟਾ ਅਤੇ ਇੱਕ ਹੋਰ ਲੜਕਾ ਜਿਸਦਾ ਨਾਮ ਵਾਈਜ਼ਰ ਹੁੰਦਾ ਹੈ, ਉਹ ਕਹਿੰਦੇ ਹਨ ਕਿ ਭਾਵੇਂ ਸਾਨੂੰ ਪੈਸੇ ਨਾ ਵੀ ਦਿਓ ਅਸੀਂ ਗਲਾਸ ਦੇ ਨਾਲ ਰੁਕਣ ਲਈ ਤਿਆਰ ਹਾਂ। ਜੌਨ, ਜੋ ਕਿ ਗਲਾਸ ਨਾਲ ਪਹਿਲਾਂ ਤੋਂ ਹੀ ਨਫ਼ਰਤ ਕਰਦਾ ਹੈ, ਉਹ ਕਹਿੰਦਾ ਹੈ ਕਿ ਮੈਨੂੰ $100 ਦੇ ਦਿਓ ਅਤੇ ਮੈਂ ਗਲਾਸ ਨਾਲ ਰੁਕਣ ਲਈ ਤਿਆਰ ਹਾਂ। ਕੈਪਟਨ ਇਸ ਦੀ ਗੱਲ ਮੰਨ ਲੈਂਦਾ ਹੈ ਅਤੇ ਇਹ ਤਿੰਨ ਲੋਕ ਗਲਾਸ ਨਾਲ ਰੁਕਦੇ ਹਨ ਅਤੇ ਬਾਕੀ ਲੋਕ ਕੈਪਟਨ ਨਾਲ ਚਲੇ ਜਾਂਦੇ ਹਨ। ਅਗਲੇ ਦਿਨ ਜੌਨ ਇੱਕ ਜਗ੍ਹਾ ਬੈਠ ਕੇ ਗਲਾਸ ਦੇ ਮਰਨ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ, ਪਰ ਗਲਾਸ ਦੀ ਹਾਲਤ ਬਹੁਤ ਖਰਾਬ ਹੁੰਦੀ ਹੈ ਪਰ ਉਹ ਇੰਨੀ ਛੇਤੀ ਗਿਵ ਅਪ ਨਹੀਂ ਕਰ ਰਿਹਾ ਹੁੰਦਾ। ਥੋੜ੍ਹੀ ਦੇਰ ਬਾਅਦ ਗਲਾਸ ਦਾ ਬੇਟਾ ਅਤੇ ਦੂਜਾ ਲੜਕਾ ਵਾਈਜ਼ਰ ਸ਼ਿਕਾਰ ਵਾਸਤੇ ਚਲੇ ਜਾਂਦੇ ਹਨ। ਉਸੇ ਵੇਲੇ ਜੌਨ ਗਲਾਸ ਕੋਲ ਆ ਕੇ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਤੂੰ ਮਰਨਾ ਚਾਹੁੰਦਾ ਵਾਂ ਪਰ ਤੂੰ ਮਰ ਨਹੀਂ ਪਾ ਰਿਹਾ, ਇਸ ਵਿੱਚ ਮੈਂ ਤੇਰੀ ਮਦਦ ਕਰ ਸਕਦਾ ਹਾਂ। ਜੇਕਰ ਮੈਂ ਤੇਰਾ ਗਲਾ ਘੁੱਟ ਕੇ ਤੈਨੂੰ ਮਾਰ ਦਿਆਂ ਤਾਂ ਸਾਰੇ ਇਹੀ ਸਮਝਣਗੇ ਕਿ ਤੂੰ ਆਪਣੇ ਆਪ ਮਰ ਗਿਆ ਵਾਂ। ਜੇਕਰ ਤੂੰ ਇਸੇ ਤਰ੍ਹਾਂ ਜ਼ਿੰਦਾ ਰਿਹਾ ਤਾਂ ਉਹ ਕਬੀਲੇ ਵਾਲੇ ਆ ਕੇ ਸਾਨੂੰ ਵੀ ਮਾਰ ਦੇਣਗੇ, ਜਿਸ ਵਿੱਚ ਤੇਰਾ ਬੇਟਾ ਵੀ ਮਾਰਿਆ ਜਾਵੇਗਾ। ਜੇਕਰ ਤੂੰ ਆਪਣੇ ਬੇਟੇ ਨੂੰ ਬਚਾਉਣਾ ਚਾਹੁੰਦਾ ਹੈ ਤਾਂ ਮੇਰੇ ਹੱਥੋਂ ਛੇਤੀ ਮਰ ਜਾ। ਜੌਨ ਕਹਿੰਦਾ ਹੈ ਕਿ ਜੇਕਰ ਤੂੰ ਆਪਣੀਆਂ ਅੱਖਾਂ ਬੰਦ ਕਰ ਲਈਆਂ ਤਾਂ ਮੈਂ ਸਮਝਾਂਗਾ ਕਿ ਤੂੰ ਮਰਨ ਲਈ ਤਿਆਰ ਹੈ। ਲੇਕਿਨ ਗਲਾਸ ਮਰਨਾ ਨਹੀਂ ਚਾਹੁੰਦਾ, ਉਹ ਆਪਣੀਆਂ ਅੱਖਾਂ ਬੜੇ ਦੇਰ ਤੱਕ ਖੁੱਲ੍ਹੀਆਂ ਰੱਖਦਾ ਹੈ। ਫਿਰ ਜੌਨ ਗਲਾਸ ਦਾ ਗਲਾ ਦਬਾਉਣ ਲੱਗਦਾ ਹੈ ਅਤੇ ਉਸੇ ਵੇਲੇ ਗਲਾਸ ਦਾ ਬੇਟਾ ਉੱਥੇ ਆ ਜਾਂਦਾ ਹੈ ਅਤੇ ਉਸ ਨੂੰ ਧੱਕਾ ਮਾਰਦਾ ਹੈ। ਫਿਰ ਉਹ ਉੱਚੀ ਉੱਚੀ ਰੌਲਾ ਪਾਉਣ ਲੱਗਦਾ ਹੈ ਤਾਂ ਕਿ ਤੀਸਰਾ ਬੰਦਾ ਆ ਕੇ ਉਸਦੇ ਪਿਓ ਨੂੰ ਬਚਾ ਸਕੇ, ਪਰ ਜੌਨ ਗੁੱਸੇ ਵਿੱਚ ਆ ਕੇ ਆਪਣੇ ਖੰਜਰ ਨਾਲ ਉਸ ਨੂੰ ਮਾਰ ਦਿੰਦਾ ਹੈ। ਗਲਾਸ ਦੂਰੋਂ ਇਹ ਸਭ ਕੁਝ ਦੇਖ ਰਿਹਾ ਹੁੰਦਾ ਹੈ ਪਰ ਉਹ ਕੁਝ ਵੀ ਕਰ ਨਹੀਂ ਪਾਉਂਦਾ। ਜੌਨ ਹੁਣ ਜਲਦੀ ਹੀ ਵਾਈਜ਼ਰ ਦੇ ਆਉਣ ਤੋਂ ਪਹਿਲਾਂ ਹੌਕ ਦੀ ਲਾਸ਼ ਨੂੰ ਲੁਕੋ ਦਿੰਦਾ ਹੈ ਅਤੇ ਜਦੋਂ ਵਾਈਜ਼ਰ ਆਉਂਦਾ ਹੈ ਤਾਂ ਜੌਨ ਨੂੰ ਪੁੱਛਦਾ ਹੈ ਕਿ ਹੌਕ ਕਿੱਥੇ ਹੈ ਤਾਂ ਜੌਨ ਉਸ ਨੂੰ ਕਹਿੰਦਾ ਹੈ ਕਿ ਉਹ ਇੱਥੇ ਨਹੀਂ ਆਇਆ। ਉੱਥੇ ਹੀ ਗਲਾਸ ਵਾਈਜ਼ਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਉਹ ਇਸ ਦੀ ਗੱਲ ਸਮਝ ਨਹੀਂ ਪਾਉਂਦਾ। ਥੋੜ੍ਹੀ ਦੇਰ ਬਾਅਦ ਜੌਨ ਫਿਰ ਤੋਂ ਪਰੇਸ਼ਾਨ ਹੋ ਜਾਂਦਾ ਹੈ ਕਿਉਂਕਿ ਗਲਾਸ ਤਾਂ ਮਰਨ ਦਾ ਨਾਮ ਨਹੀਂ ਲੈ ਰਿਹਾ ਸੀ। ਅਗਲੇ ਦਿਨ ਜੌਨ ਫਿਰ ਆਪਣੀ ਇੱਕ ਚਾਲ ਚੱਲਦਾ ਹੈ। ਉਹ ਵਾਈਜ਼ਰ ਨੂੰ ਕਹਿੰਦਾ ਹੈ ਕਿ ਮੈਂ ਨਦੀ ਦੇ ਕਿਨਾਰੇ 20-25 ਆਦਿਵਾਸੀ ਦੇ ਲੋਕ ਵੇਖੇ ਹਨ ਅਤੇ ਉਹ ਸਾਡੇ ਵੱਲ ਨੂੰ ਆ ਰਹੇ ਹਨ। ਇਹ ਸੁਣ ਕੇ ਵਾਈਜ਼ਰ ਬਹੁਤ ਡਰ ਜਾਂਦਾ ਹੈ ਅਤੇ ਉਹ ਆਪਣਾ ਸਮਾਨ ਲੈ ਕੇ ਇੱਥੋਂ ਭੱਜਣ ਦੀ ਤਿਆਰੀ ਕਰ ਲੈਂਦਾ ਹੈ ਅਤੇ ਫਿਰ ਵਾਈਜ਼ਰ ਜੌਨ ਨੂੰ ਕਹਿੰਦਾ ਹੈ ਕਿ ਹੌਕ ਅਜੇ ਤੱਕ ਕਿਉਂ ਨਹੀਂ ਆਇਆ।
ਤਾਂ ਜੌਨ ਉਸ ਨੂੰ ਕਹਿੰਦਾ ਹੈ, ਜੇਕਰ ਅਸੀਂ ਆਪਣੀ ਜਾਨ ਬਚਾਉਣੀ ਹੈ ਤਾਂ ਇਹਨਾਂ ਦੋਵਾਂ ਪਿਓ ਪੁੱਤਾਂ ਨੂੰ ਇੱਥੇ ਛੱਡ ਕੇ ਜਾਣਾ ਪਵੇਗਾ। ਉਸ ਤੋਂ ਬਾਅਦ ਵਾਈਜ਼ਰ ਜੌਨ ਨੂੰ ਕਹਿੰਦਾ ਹੈ ਕਿ ਫਿਰ ਗਲਾਸ ਦਾ ਕੀ ਹੋਵੇਗਾ, ਤਾਂ ਜੌਨ ਕਹਿੰਦਾ ਹੈ ਕਿ ਇਸ ਨੂੰ ਆਪਾਂ ਇੱਕ ਖੱਡੇ ਵਿੱਚ ਦੱਬ ਦਿੰਦੇ ਹਾਂ। ਵਾਈਜ਼ਰ ਜੌਨ ਨੂੰ ਇਹ ਸਭ ਕਰਨ ਤੋਂ ਮਨ੍ਹਾ ਕਰਦਾ ਹੈ, ਪਰ ਫਿਰ ਵੀ ਜੌਨ ਗਲਾਸ ਨੂੰ ਜਿੰਦਾ ਹੀ ਇੱਕ ਖੱਡ ਵਿੱਚ ਦਫ਼ਨ ਕਰ ਦਿੰਦਾ ਹੈ। ਫਿਰ ਜੌਨ ਅਤੇ ਵਾਈਜ਼ਰ ਇੱਥੋਂ ਚਲੇ ਜਾਂਦੇ ਹਨ। ਥੋੜ੍ਹੀ ਦੇਰ ਬਾਅਦ ਗਲਾਸ ਬਹੁਤ ਕੋਸ਼ਿਸ਼ ਕਰਕੇ ਬਾਹਰ ਨਿਕਲਦਾ ਹੈ ਅਤੇ ਫਿਰ ਘੜੀਸ ਘੜੀਸ ਕੇ ਆਪਣੇ ਮਰੇ ਹੋਏ ਬੇਟੇ ਦੀ ਲਾਸ਼ ਕੋਲ ਜਾਂਦਾ ਹੈ। ਇੱਥੇ ਆ ਕੇ ਉਹ ਬਹੁਤ ਰੋਂਦਾ ਹੈ ਅਤੇ ਇਸ ਨੂੰ ਪਛਤਾਵਾ ਹੁੰਦਾ ਹੈ ਕਿ ਇਹ ਆਪਣੇ ਬੇਟੇ ਨੂੰ ਨਹੀਂ ਬਚਾ ਪਾਇਆ। ਕਾਫ਼ੀ ਚਿਰ ਬਾਅਦ ਗਲਾਸ ਇਹ ਫੈਸਲਾ ਕਰਦਾ ਹੈ ਕਿ ਹੁਣ ਉਹ ਜੰਗਲ ਤੋਂ ਬਾਹਰ ਨਿਕਲੇਗਾ ਅਤੇ ਜਿਉਂ ਤੋਂ ਆਪਣੇ ਬੇਟੇ ਦੀ ਮੌਤ ਦਾ ਬਦਲਾ ਲਵੇਗਾ। ਇੱਧਰ ਵਾਈਜ਼ਰ ਨੂੰ ਰਸਤੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਜੌਨ ਝੂਠ ਬੋਲ ਰਿਹਾ ਸੀ, ਉਹਨਾਂ ਪਿੱਛੇ ਕੋਈ ਵੀ ਆਦਿਵਾਸੀ ਨਹੀਂ ਆ ਰਿਹਾ। ਇਸ ਗੱਲ 'ਤੇ ਉਹ ਜੌਨ ਨਾਲ ਗੁੱਸੇ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਆਪਾਂ ਗਲਾਸ ਅਤੇ ਹੌਗ ਨਾਲ ਸਹੀ ਨਹੀਂ ਕੀਤਾ। ਇੱਧਰ ਗਲਾਸ ਆਪਣੀ ਜਰਨੀ ਸਟਾਰਟ ਕਰਦਾ ਹੈ ਅਤੇ ਉਹ ਕਿਸੇ ਵੀ ਹਾਲਤ ਵਿੱਚ ਇੱਥੋਂ ਬਾਹਰ ਨਿਕਲਣਾ ਚਾਹੁੰਦਾ ਹੈ, ਇਸ ਲਈ ਉਹ ਆਪਣੇ ਬੇਟੇ ਨੂੰ ਇੱਥੇ ਛੱਡ ਕੇ ਘੜੀਸਦੇ ਘੜੀਸਦੇ ਅੱਗੇ ਵੱਧਦਾ ਹੈ। ਦੋਸਤੋ, ਗਲਾਸ ਦਾ ਇਮਤਿਹਾਨ ਹੁਣ ਇੱਥੇ ਸ਼ੁਰੂ ਹੁੰਦਾ ਹੈ। ਉਹ ਘੜੀਸਦੇ ਘੜੀਸਦੇ ਨਦੀ ਦੇ ਕਿਨਾਰੇ ਆਉਂਦਾ ਹੈ। ਇੱਥੇ ਆ ਕੇ ਜਦੋਂ ਉਹ ਆਪਣੀ ਬੋਤਲ ਨਾਲ ਪਾਣੀ ਪੀਂਦਾ ਹੈ ਤਾਂ ਸਾਰਾ ਪਾਣੀ ਗਲੇ ਰਾਹੀਂ ਬਾਹਰ ਨਿਕਲ ਜਾਂਦਾ ਹੈ, ਕਿਉਂਕਿ ਭਾਲੂ ਨੇ ਇਸਦੇ ਗਲੇ ਨੂੰ ਚੀਰ ਦਿੱਤਾ ਸੀ। ਇਸ ਲਈ ਸਾਰਾ ਪਾਣੀ ਗਲੇ ਰਾਹੀਂ ਬਾਹਰ ਨਿਕਲ ਜਾਂਦਾ ਹੈ। ਇਸ ਲਈ ਹੁਣ ਇਹ ਫੈਸਲਾ ਕਰਦਾ ਹੈ ਕਿ ਜੇਕਰ ਇਸ ਨੇ ਆਪਣੇ ਗਲੇ ਦਾ ਜ਼ਖਮ ਸਹੀ ਨਹੀਂ ਕੀਤਾ ਤਾਂ ਇਹ ਕੁਝ ਵੀ ਖਾ ਨਹੀਂ ਪਾਵੇਗਾ। ਫਿਰ ਇਸ ਨੂੰ ਇੱਕ ਆਈਡੀਆ ਆਉਂਦਾ ਹੈ। ਇਸ ਦੇ ਕੋਲ ਥੋੜ੍ਹਾ ਜਿਹਾ ਬਰੂਦ ਹੁੰਦਾ ਹੈ ਅਤੇ ਉਸ ਨਾਲ ਇਹ ਅੱਗ ਬਾਲਦਾ ਹੈ ਅਤੇ ਉਹ ਅੱਗ ਆਪਣੇ ਗਲੇ ਨੂੰ ਲਗਾਉਂਦਾ ਹੈ। ਇਹ ਕਰਨ ਨਾਲ ਉਸਦੇ ਗਲੇ ਦੀ ਸਕਿਨ ਆਪਸ ਵਿੱਚ ਚਿਪਕ ਜਾਂਦੀ ਹੈ, ਜਿਸ ਕਰਕੇ ਗਲਾਸ ਨੂੰ ਬਹੁਤ ਦਰਦ ਹੁੰਦਾ ਹੈ। ਇੱਧਰ ਅਸੀਂ ਵੇਖਦੇ ਹਾਂ ਕੈਪਟਨ ਅਤੇ ਉਹਦੇ ਨਾਲ ਦੇ ਸਾਥੀ ਫੋਰਟ ਦੇ ਵੱਲ ਨੂੰ ਜਾ ਰਹੇ ਹੁੰਦੇ ਹਨ ਅਤੇ ਵਾਈਜ਼ਰ ਅਤੇ ਜੌਨ ਵੀ ਫੋਰਟ ਦੇ ਵੱਲ ਨੂੰ ਜਾ ਰਹੇ ਹੁੰਦੇ ਹਨ। ਹੁਣ ਇੱਧਰ ਜਦੋਂ ਅਸੀਂ ਗਲਾਸ ਨੂੰ ਵੇਖਦੇ ਹਾਂ ਤਾਂ ਉਹ ਬਹੁਤ ਜ਼ਖਮੀ ਹੁੰਦਾ ਹੈ ਤਾਂ ਉਹ ਥੋੜ੍ਹੇ ਜਿਹੇ ਆਦਿਵਾਸੀਆਂ ਨੂੰ ਵੇਖਦਾ ਹੈ ਅਤੇ ਉਹ ਆਦਿਵਾਸੀ ਵੀ ਉਸ ਨੂੰ ਵੇਖ ਕੇ ਉਸ 'ਤੇ ਹਮਲਾ ਕਰ ਦਿੰਦੇ ਹਨ। ਫਿਰ ਗਲਾਸ ਇਹਨਾਂ ਤੋਂ ਬਚਣ ਲਈ ਨਦੀ ਵਿੱਚ ਛਾਲ ਮਾਰ ਦਿੰਦਾ ਹੈ। ਨਦੀ ਦਾ ਪਾਣੀ ਕਾਫ਼ੀ ਠੰਡਾ ਹੁੰਦਾ ਹੈ ਪਰ ਗਲਾਸ ਉਹਨਾਂ ਤੋਂ ਆਪਣੀ ਜਾਨ ਬਚਾ ਲੈਂਦਾ ਹੈ। ਅਗਲੇ ਦਿਨ ਤਾਂ ਉਹ ਵੇਖਦਾ ਹੈ ਕਿ ਉਸਦੇ ਜ਼ਖਮ ਪਹਿਲਾਂ ਨਾਲੋਂ ਜ਼ਿਆਦਾ ਖਰਾਬ ਹੋ ਗਏ ਹਨ। ਇਸ ਤੋਂ ਬਾਅਦ ਜਦੋਂ ਇਸ ਨੂੰ ਭੁੱਖ ਲੱਗਦੀ ਹੈ ਤਾਂ ਇੱਕ ਮੱਛੀ ਫੜਦਾ ਹੈ ਅਤੇ ਉਸ ਨੂੰ ਜਿੰਦਾ ਹੀ ਖਾਣਾ ਸ਼ੁਰੂ ਕਰ ਦਿੰਦਾ ਹੈ। ਫਿਰ ਜਦੋਂ ਰਾਤ ਹੁੰਦੀ ਹੈ ਤਾਂ ਇਹ ਵੇਖਦਾ ਹੈ ਕਿ ਕਿਸੇ ਨੇ ਅੱਗ ਲਗਾਈ ਹੁੰਦੀ ਹੈ। ਉੱਥੇ ਇੱਕ ਬੰਦਾ ਮਾਸ ਖਾ ਰਿਹਾ ਸੀ। ਫਿਰ ਉਹ ਬੰਦਾ ਗਲਾਸ ਨੂੰ ਵੇਖ ਕੇ ਉਹ 'ਤੇ ਹਮਲਾ ਕਰਨ ਹੀ ਵਾਲਾ ਹੁੰਦਾ ਹੈ ਤਾਂ ਗਲਾਸ ਥੱਲੇ ਝੁੱਕ ਜਾਂਦਾ ਹੈ ਅਤੇ ਉਸ ਨੂੰ ਇਸ਼ਾਰੇ ਨਾਲ ਦੱਸਦਾ ਹੈ ਕਿ ਮੈਂ ਤੈਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ। ਉਸ ਬੰਦੇ ਦਾ ਨਾਮ ਈਕੋਪ ਹੁੰਦਾ ਹੈ ਅਤੇ ਉਹ ਗਲਾਸ ਦੀ ਗੱਲ ਨੂੰ ਸਮਝ ਜਾਂਦਾ ਹੈ। ਫਿਰ ਇਹ ਦੋਵੇਂ ਸਾਰੀ ਰਾਤ ਬਹੁਤ ਮਾਸ ਖਾਂਦੇ ਹਨ। ਫਿਰ ਜਦੋਂ ਸਵੇਰ ਹੁੰਦੀ ਹੈ ਤਾਂ ਈਕੋ ਗਲਾਸ ਦੇ ਜ਼ਖਮਾਂ ਨੂੰ ਵੇਖਦਾ ਹੈ ਅਤੇ ਉਸ ਨੂੰ ਇਸ ਦਾ ਕਾਰਨ ਪੁੱਛਦਾ ਹੈ। ਫਿਰ ਗਲਾਸ ਉਸ ਨੂੰ ਦੱਸਦਾ ਹੈ ਕਿ ਕਿਵੇਂ ਭਾਲੂ ਨੇ ਉਸ 'ਤੇ ਹਮਲਾ ਕੀਤਾ ਅਤੇ ਉਸਦੇ ਲੋਕ ਉਸ ਨੂੰ ਉੱਥੇ ਹੀ ਮਰਨ ਵਾਸਤੇ ਛੱਡ ਗਏ। ਫਿਰ ਇਹ ਦੋਵੇਂ ਘੋੜੇ ਸਵਾਰ ਹੋ ਕੇ ਆਪਣਾ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਨ। ਇੱਧਰ ਜੌਨ ਅਤੇ ਵਾਈਜ਼ਰ ਫੋਰਟ ਕੋਲ ਆ ਜਾਂਦੇ ਹਨ ਅਤੇ ਜੌਨ ਵਾਈਜ਼ਰ ਨੂੰ ਕਹਿੰਦਾ ਹੈ ਕਿ ਆਪਾਂ ਜੋ ਵੀ ਕੀਤਾ ਉਸਦਾ ਪਤਾ ਕੈਪਟਨ ਨੂੰ ਨਹੀਂ ਲੱਗਣਾ ਚਾਹੀਦਾ, ਜੇਕਰ ਉਸ ਨੂੰ ਪਤਾ ਚੱਲ ਗਿਆ ਤਾਂ ਆਪਾਂ ਦੋਵਾਂ ਨੂੰ ਜਾਨ ਤੋਂ ਮਾਰ ਦੇਵੇਗਾ। ਫਿਰ ਇਹ ਦੋਵੇਂ ਕੈਪਟਨ ਕੋਲ ਜਾਂਦੇ ਹਨ ਅਤੇ ਉਸ ਨੂੰ ਕਹਿੰਦੇ ਹਨ ਕਿ ਗਲਾਸ ਮਰ ਗਿਆ, ਉਸ ਨੂੰ ਅਸੀਂ ਜੰਗਲ ਵਿੱਚ ਦਫਨਾ ਦਿੱਤਾ ਹੈ ਅਤੇ ਉਸਦਾ ਬੇਟਾ ਜੰਗਲ ਵਿੱਚ ਗਾਇਬ ਹੋ ਗਿਆ ਹੈ, ਉਸਦਾ ਸਾਨੂੰ ਪਤਾ ਨਹੀਂ ਚੱਲ ਸਕਿਆ। ਕੈਪਟਨ ਇਹਨਾਂ ਦੀ ਸਾਰੀ ਗੱਲ ਸੁਣ ਕੇ ਇਹਨਾਂ ਨੂੰ ਪੈਸੇ ਦਿੰਦਾ ਹੈ, ਪਰ ਵਾਈਜ਼ਰ ਪੈਸੇ ਨਹੀਂ ਲੈਂਦਾ। ਉਹ ਇੱਥੋਂ ਉੱਠ ਕੇ ਚਲਾ ਜਾਂਦਾ ਹੈ। ਫਿਰ ਕੈਪਟਨ ਨੂੰ ਸ਼ੱਕ ਹੋ ਜਾਂਦਾ ਹੈ ਕਿ ਜੌਨ ਝੂਠ ਬੋਲ ਰਿਹਾ ਹੈ। ਇੱਧਰ ਅਸੀਂ ਵੇਖਦੇ ਹਾਂ ਕਿ ਗਲਾਸ ਬੇਹੋਸ਼ੀ ਦੀ ਹਾਲਤ ਵਿੱਚ ਘੋੜੇ 'ਤੇ ਬੈਠਾ ਹੁੰਦਾ ਹੈ। ਫਿਰ ਇੱਕਦਮ ਬਰਫੀਲਾ ਤੂਫਾਨ ਆ ਜਾਂਦਾ ਹੈ। ਈਕੋ ਤੂਫਾਨ ਤੋਂ ਬਚਣ ਲਈ ਇੱਥੇ ਰੁਕ ਜਾਂਦਾ ਹੈ ਅਤੇ ਫਿਰ ਗਲਾਸ ਦੇ ਜ਼ਖਮਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹੈ।
ਜਦੋਂ ਸਵੇਰ ਹੁੰਦੀ ਹੈ ਤਾਂ ਗਲਾਸ ਵੇਖਦਾ ਹੈ ਕਿ ਈਕੋ ਦੀ ਲਾਸ਼ ਇੱਕ ਰੁੱਖ 'ਤੇ ਟੰਗੀ ਹੋਈ ਹੁੰਦੀ ਹੈ ਅਤੇ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਇਸ ਨੂੰ ਕਿਸ ਨੇ ਮਾਰਿਆ ਹੁੰਦਾ ਹੈ। ਫਿਰ ਉਹ ਥੋੜ੍ਹੀ ਦੂਰ ਵੇਖਦਾ ਹੈ ਕਿ ਕੁਝ ਫਰੈਂਚ ਸ਼ਿਕਾਰੀ ਜਿਨ੍ਹਾਂ ਦੇ ਕੋਲ ਆਦਿਵਾਸੀਆਂ ਦੇ ਸਰਦਾਰ ਦੀ ਬੇਟੀ ਹੁੰਦੀ ਹੈ ਅਤੇ ਗਲਾਸ ਸਮਝ ਜਾਂਦਾ ਹੈ ਕਿ ਇਹਨਾਂ ਨੇ ਹੀ ਉਸ ਲੜਕੀ ਨੂੰ ਕਿਡਨੈਪ ਕੀਤਾ ਹੈ। ਫਿਰ ਗਲਾਸ ਇੱਥੋਂ ਨਿਕਲਣ ਦੀ ਤਿਆਰੀ ਕਰ ਰਿਹਾ ਹੁੰਦਾ ਹੈ ਤਾਂ ਵੇਖਦਾ ਹੈ ਕਿ ਉਹਨਾਂ ਸਾਰਿਆਂ ਦਾ ਲੀਡਰ ਉਸ ਲੜਕੀ ਦਾ ਰੇਪ ਕਰਨ ਲਈ ਆਪਣੇ ਨਾਲ ਜ਼ਬਰਦਸਤੀ ਲੈ ਕੇ ਜਾ ਰਿਹਾ ਸੀ। ਗਲਾਸ ਨੂੰ ਇਹ ਵੇਖ ਕੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਹੌਲੀ ਜਿਹੀ ਉਹਦੇ ਪਿੱਛੇ ਜਾਂਦਾ ਹੈ ਅਤੇ ਉਹਨੂੰ ਆਪਣੀ ਗਨ ਪੁਆਇੰਟ 'ਤੇ ਲੈ ਲੈਂਦਾ ਹੈ। ਗਲਾਸ ਲੜਕੀ ਨੂੰ ਉੱਥੇ ਰੁਕਣ ਲਈ ਕਹਿੰਦਾ ਹੈ ਅਤੇ ਉਹ ਆਪ ਘੋੜਾ ਲੈਣ ਚੱਲ ਜਾਂਦਾ ਹੈ ਤਾਂ ਕਿ ਉਹ ਇਸ ਲੜਕੀ ਨੂੰ ਇੱਥੋਂ ਬਚਾ ਕੇ ਲੈ ਕੇ ਜਾ ਸਕੇ। ਪਰ ਉਸ ਲੜਕੀ ਨੂੰ ਉਸ ਫਰੈਂਚ ਆਦਮੀ 'ਤੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਗਲਾਸ ਦੇ ਆਉਣ ਤੋਂ ਪਹਿਲਾਂ ਹੀ ਉਸਦਾ ਪ੍ਰਾਈਵੇਟ ਪਾਰਟ ਕੱਟ ਦਿੰਦੀ ਹੈ ਅਤੇ ਉਹ ਆਦਮੀ ਬਹੁਤ ਜ਼ੋਰ ਜ਼ੋਰ ਨਾਲ ਰੌਲਾ ਪਾਉਂਦਾ ਹੈ। ਉਸਦੀ ਆਵਾਜ਼ ਸੁਣ ਕੇ ਉਸਦੇ ਸਾਥੀ ਗਲਾਸ ਦਾ ਪਿੱਛਾ ਕਰਨ ਲੱਗਦੇ ਹਨ ਪਰ ਗਲਾਸ ਇੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦਾ ਹੈ। ਅਗਲੇ ਦਿਨ ਗਲਾਸ ਇੱਕ ਜਗ੍ਹਾ 'ਤੇ ਆਰਾਮ ਕਰ ਰਿਹਾ ਹੁੰਦਾ ਹੈ ਤਾਂ ਉੱਥੇ ਬਹੁਤ ਸਾਰੇ ਆਦਿਵਾਸੀ ਆ ਕੇ ਉਸ 'ਤੇ ਹਮਲਾ ਕਰ ਦਿੰਦੇ ਹਨ ਅਤੇ ਗਲਾਸ ਆਪਣੇ ਘੋੜੇ 'ਤੇ ਬਹਿ ਕੇ ਉਸ ਤੋਂ ਭੱਜਣ ਲੱਗਦਾ ਹੈ। ਹੁਣ ਗਲਾਸ ਆਪਣੇ ਘੋੜੇ 'ਤੇ ਭੱਜ ਰਿਹਾ ਹੁੰਦਾ ਹੈ ਤਾਂ ਉਹ ਵੇਖਦਾ ਹੈ ਕਿ ਅੱਗੇ ਰਾਹ ਨਹੀਂ ਹੈ। ਉਹ ਖਾਈ ਵਿੱਚ ਛਾਲ ਮਾਰ ਦਿੰਦਾ ਹੈ। ਥੱਲੇ ਡਿੱਗਣ ਤੋਂ ਬਾਅਦ ਗਲਾਸ ਦਾ ਘੋੜਾ ਮਰ ਗਿਆ ਸੀ ਪਰ ਗਲਾਸ ਬਚ ਗਿਆ ਸੀ ਕਿਉਂਕਿ ਉਹ ਜਿੱਥੇ ਡਿੱਗਾ ਸੀ ਉੱਥੇ ਬਰਫ਼ ਦੀ ਪਰਤ ਜ਼ਿਆਦਾ ਸੀ ਜਿਸ ਕਰਕੇ ਉਸਦੀ ਜਾਨ ਬਚ ਜਾਂਦੀ ਹੈ। ਹੁਣ ਉਹ ਆਦਿਵਾਸੀਆਂ ਤੋਂ ਬਚ ਗਿਆ ਸੀ ਪਰ ਉਸਦੇ ਸਾਹਮਣੇ ਇੱਕ ਹੋਰ ਮੁਸ਼ਕਿਲ ਆ ਜਾਂਦੀ ਹੈ। ਉਹ ਵੇਖਦਾ ਹੈ ਕਿ ਬਰਫ਼ ਦਾ ਤੂਫਾਨ ਆਉਣ ਵਾਲਾ ਹੈ। ਫਿਰ ਗਲਾਸ ਉਸ ਘੋੜੇ ਦਾ ਸਹਾਰਾ ਲੈਂਦਾ ਹੈ ਅਤੇ ਉਹ ਘੋੜੇ ਦਾ ਢਿੱਡ ਪਾੜ ਕੇ ਉਸ ਵਿੱਚੋਂ ਸਾਰੀਆਂ ਅੰਦੜੀਆਂ ਬਾਹਰ ਕੱਢ ਦਿੰਦਾ ਹੈ ਅਤੇ ਆਪ ਠੰਡ ਤੋਂ ਬਚਣ ਲਈ ਘੋੜੇ ਦੇ ਵਿੱਚ ਸੌਂ ਜਾਂਦਾ ਹੈ। ਗਲਾਸ ਪੂਰੀ ਰਾਤ ਘੋੜੇ ਦੇ ਢਿੱਡ ਵਿੱਚ ਸੌਂ ਕੇ ਗੁਜ਼ਾਰਦਾ ਹੈ ਅਤੇ ਅਗਲੇ ਦਿਨ ਜਦੋਂ ਤੂਫਾਨ ਸ਼ਾਂਤ ਹੁੰਦਾ ਹੈ ਤਾਂ ਆਪਣਾ ਅੱਗੇ ਦਾ ਸਫ਼ਰ ਸ਼ੁਰੂ ਕਰਦਾ ਹੈ। ਇੱਧਰ ਇੱਕ ਫਰੈਂਚ ਸ਼ਿਕਾਰੀ ਫੋਰਟ ਵਿੱਚ ਕੈਪਟਨ ਤੋਂ ਮਦਦ ਮੰਗਣ ਲਈ ਆਉਂਦਾ ਹੈ ਤਾਂ ਉਹ ਉਸ ਨੂੰ ਕਹਿੰਦਾ ਹੈ ਕਿ ਸਾਡੇ ਬਹੁਤ ਸਾਥੀ ਬਰਫ਼ ਦੇ ਵਿੱਚ ਦੱਬ ਕੇ ਮਰ ਗਏ ਹਨ। ਫਿਰ ਉਹ ਫਰੈਂਚ ਸ਼ਿਕਾਰੀ ਕੈਪਟਨ ਨੂੰ ਇੱਕ ਬੋਤਲ ਵਿਖਾਉਂਦਾ ਹੈ। ਇਹ ਬੋਤਲ ਵਾਈਜ਼ਰ ਨੇ ਗਲਾਸ ਨੂੰ ਉਦੋਂ ਦਿੱਤੀ ਸੀ ਜਦੋਂ ਉਸ ਨੂੰ ਜ਼ਿੰਦਾ ਦੱਬ ਰਹੇ ਸਨ ਤਾਂ ਵਾਈਜ਼ਰ ਸਮਝ ਜਾਂਦਾ ਹੈ ਕਿ ਗਲਾਸ ਹਲੇ ਜ਼ਿੰਦਾ ਹੈ। ਫਿਰ ਕੈਪਟਨ ਹੌਗ ਨੂੰ ਲੱਭਣ ਲਈ ਆਪਣੇ ਸਾਥੀਆਂ ਨਾਲ ਜੰਗਲ ਵੱਲ ਤੁਰ ਪੈਂਦੇ ਹਨ। ਜੰਗਲ ਵਿੱਚ ਇਹਨਾਂ ਨੂੰ ਹੌਗ ਨਹੀਂ ਗਲਾਸ ਮਿਲਦਾ ਹੈ। ਇਹ ਵੇਖ ਕੇ ਇਹ ਸਾਰੇ ਹੈਰਾਨ ਹੋ ਜਾਂਦੇ ਹਨ। ਫਿਰ ਕੈਪਟਨ ਗਲਾਸ ਨੂੰ ਸਾਰੀ ਗੱਲ ਪੁੱਛਦਾ ਹੈ ਕਿ ਉਹ ਜ਼ਿੰਦਾ ਕਿਵੇਂ ਹੈ। ਫਿਰ ਗਲਾਸ ਕੈਪਟਨ ਨੂੰ ਸਾਰੀ ਕਹਾਣੀ ਦੱਸਦਾ ਹੈ। ਇਹ ਸੁਣ ਕੇ ਕੈਪਟਨ ਜੌਨ ਨੂੰ ਅਰੈਸਟ ਕਰਨ ਦਾ ਆਰਡਰ ਦਿੰਦਾ ਹੈ। ਇਸ ਤੋਂ ਬਾਅਦ ਜਦੋਂ ਕੈਪਟਨ ਜੌਨ ਨੂੰ ਫੜਨ ਲਈ ਫੋਰਟ ਵਿੱਚ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਜੌਨ ਉਸਦਾ ਸਾਰਾ ਪੈਸਾ ਲੈ ਕੇ ਭੱਜ ਜਾਂਦਾ ਹੈ। ਫਿਰ ਗਲਾਸ ਕੈਪਟਨ ਕੋਲ ਆਉਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਜੌਨ ਹੁਣ ਮੇਰਾ ਸ਼ਿਕਾਰ ਹੈ। ਉਸਨੇ ਮੇਰੇ ਬੇਟੇ ਨੂੰ ਮਾਰ ਕੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਫਿਰ ਕੈਪਟਨ ਵੀ ਗਲਾਸ ਦੀ ਗੱਲ ਨਾਲ ਸਹਿਮਤ ਹੋ ਜਾਂਦਾ ਹੈ ਅਤੇ ਉਹ ਦੋਵੇਂ ਜੰਗਲ ਵਿੱਚ ਜੌਨ ਨੂੰ ਮਾਰਨ ਲਈ ਨਿਕਲ ਜਾਂਦੇ ਹਨ। ਇੱਥੇ ਆ ਕੇ ਕੈਪਟਨ ਗਲਾਸ ਨੂੰ ਕਹਿੰਦਾ ਹੈ ਕਿ ਇਹ ਜੰਗਲ ਬਹੁਤ ਵੱਡਾ ਹੈ, ਇਸ ਲਈ ਆਪਾਂ ਦੋਵਾਂ ਨੂੰ ਅਲੱਗ ਅਲੱਗ ਹੋ ਕੇ ਜੌਨ ਨੂੰ ਲੱਭਣਾ ਪਵੇਗਾ। ਇਹ ਦੋਵੇਂ ਅਲੱਗ ਅਲੱਗ ਹੋ ਕੇ ਜੌਨ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਹਨ ਅਤੇ ਕੈਪਟਨ ਨੂੰ ਥੋੜ੍ਹੀ ਦੂਰ 'ਤੇ ਜੌਨ ਮਿਲ ਜਾਂਦਾ ਹੈ ਪਰ ਜੌਨ ਕੈਪਟਨ ਨੂੰ ਗੋਲੀ ਮਾਰ ਦਿੰਦਾ ਹੈ। ਗੋਲੀ ਦੀ ਆਵਾਜ਼ ਸੁਣ ਕੇ ਗਲਾਸ ਕੈਪਟਨ ਵੱਲ ਆਉਂਦਾ ਹੈ। ਜਦੋਂ ਗਲਾਸ ਕੈਪਟਨ ਕੋਲ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਕੈਪਟਨ ਮਰਿਆ ਪਿਆ ਹੁੰਦਾ ਹੈ ਅਤੇ ਜੌਨ ਵੀ ਉੱਥੋਂ ਭੱਜ ਜਾਂਦਾ ਹੈ। ਫਿਰ ਗਲਾਸ ਕੈਪਟਨ ਦੀ ਲਾਸ਼ ਨੂੰ ਘੋੜੇ 'ਤੇ ਸਿੱਟ ਕੇ ਅੱਗੇ ਤੁਰ ਪੈਂਦਾ ਹੈ। ਜਦੋਂ ਇਹ ਥੋੜ੍ਹਾ ਜਿਹਾ ਅੱਗੇ ਜਾਂਦਾ ਹੈ ਤਾਂ ਜੌਨ ਹੁਣ ਇਸ ਨੂੰ ਵੇਖ ਲੈਂਦਾ ਹੈ ਅਤੇ ਉਹ ਗਲਾਸ ਦੇ ਗੋਲੀ ਮਾਰ ਦਿੰਦਾ ਹੈ। ਜਦੋਂ ਜੌਨ ਉਸ ਕੋਲ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਇਹ ਗਲਾਸ ਨਹੀਂ, ਇਹ ਤਾਂ ਕੈਪਟਨ ਹੈ। ਦਰਅਸਲ ਗਲਾਸ ਨੂੰ ਪਹਿਲਾਂ ਹੀ ਪਤਾ ਸੀ ਕਿ ਜੌਨ ਉਸ 'ਤੇ ਛੁਪ ਕੇ ਗੋਲੀ ਮਾਰੇਗਾ, ਇਸ ਲਈ ਉਸਨੇ ਇੱਕ ਲੱਕੜ ਕੈਪਟਨ ਦੇ ਸਰੀਰ ਨਾਲ ਬੰਨ੍ਹ ਦਿੱਤੀ ਸੀ ਜਿਸ ਕਰਕੇ ਕੈਪਟਨ ਦਾ ਸਰੀਰ ਸਿੱਧਾ ਰਹੇ ਅਤੇ ਉਹ ਆਰਾਮ ਨਾਲ ਘੋੜੇ 'ਤੇ ਬੈਠ ਸਕੇ ਅਤੇ ਗਲਾਸ ਖੁਦ ਕੈਪਟਨ ਬਣ ਕੇ ਪਿਛਲੇ ਘੋੜੇ 'ਤੇ ਲੇਟ ਕੇ ਮਰਨ ਦੀ ਐਕਟਿੰਗ ਕਰਦਾ ਹੈ ਅਤੇ ਜਦੋਂ ਹੀ ਜੌਨ ਪਿੱਛੇ ਮੁੜ ਕੇ ਵੇਖਦਾ ਹੈ ਤਾਂ ਗਲਾਸ ਉਸਦੇ ਗੋਲੀ ਚਲਾ ਦਿੰਦਾ ਹੈ।
ਪਰ ਜੌਨ ਇੱਥੋਂ ਭੱਜਣ ਵਿੱਚ ਕਾਮਯਾਬ ਰਹਿੰਦਾ ਹੈ। ਪਰ ਇਸ ਵਾਰ ਗਲਾਸ ਵੀ ਇਹ ਮੌਕਾ ਆਪਣੇ ਹੱਥੋਂ ਨਹੀਂ ਗਵਾਉਣਾ ਚਾਹੁੰਦਾ ਸੀ, ਇਸ ਲਈ ਉਹ ਜੌਨ ਦੇ ਮਗਰ ਭੱਜਣਾ ਸ਼ੁਰੂ ਕਰ ਦਿੰਦਾ ਹੈ। ਇਹ ਦੋਵੇਂ ਇੱਕ ਨਦੀ ਦੇ ਕਿਨਾਰੇ ਆ ਜਾਂਦੇ ਹਨ ਜਿੱਥੇ ਇਹਨਾਂ ਦੀ ਆਪਸ ਵਿੱਚ ਬਹੁਤ ਲੜਾਈ ਹੁੰਦੀ ਹੈ। ਫਿਰ ਜੌਨ ਗਲਾਸ ਨੂੰ ਕਹਿੰਦਾ ਹੈ ਕਿ ਮੈਨੂੰ ਮਾਰ ਕੇ ਤੇਰਾ ਬੇਟਾ ਵਾਪਸ ਨਹੀਂ ਆ ਜਾਣਾ, ਅਤੇ ਗਲਾਸ ਆਪਣਾ ਖੰਜਰ ਉਸਦੇ ਪੇਟ ਵਿੱਚ ਖਬੋ ਦਿੰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਬਦਲਾ ਲੈਣਾ ਈਸ਼ਵਰ ਦੇ ਹੱਥ ਹੁੰਦਾ ਹੈ। ਫਿਰ ਗਲਾਸ ਜੌਨ ਨੂੰ ਨਦੀ ਵਿੱਚ ਸੁੱਟ ਦਿੰਦਾ ਹੈ ਅਤੇ ਉਹ ਤੈਰਦਾ ਤੈਰਦਾ ਹੋਇਆ ਉਹਨਾਂ ਆਦਿਵਾਸੀਆਂ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਉਹ ਉਸ ਨੂੰ ਮਾਰ ਦਿੰਦੇ ਹਨ। ਫਿਰ ਉਹ ਆਦਿਵਾਸੀ ਗਲਾਸ ਵੱਲ ਆਉਂਦੇ ਹਨ ਪਰ ਉਸ ਨੂੰ ਕੁਝ ਨਹੀਂ ਕਹਿੰਦੇ ਕਿਉਂਕਿ ਉਹਨਾਂ ਦੇ ਨਾਲ ਉਹ ਕੁੜੀ ਹੁੰਦੀ ਹੈ ਜਿਸ ਦੀ ਜਾਨ ਗਲਾਸ ਨੇ ਉਹਨਾਂ ਫ੍ਰੈਂਚ ਸ਼ਿਕਾਰੀਆਂ ਤੋਂ ਬਚਾਈ ਸੀ ਅਤੇ ਗਲਾਸ ਵੀ ਸਮਝ ਜਾਂਦਾ ਹੈ ਕਿ ਇਸ ਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ ਹੈ ਅਤੇ ਉਹ ਗਲਾਸ ਨੂੰ ਬਿਨਾਂ ਕੁਝ ਕਹੇ ਉੱਥੋਂ ਚਲੇ ਜਾਂਦੇ ਹਨ ਅਤੇ ਇਹ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।